ਸਤਿ ਸ਼੍ਰੀ ਅਕਾਲ ਜੀ। ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦਾ ਆਗਾਜ਼ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। BC ਦੇ ਆਸੇ-ਪਾਸੇ ਖੇਤਰਾਂ ਦੇ ਵਿੱਚ ਲੱਗੀ ਅੱਗ ਤੱਕ ਪਹੁੰਚੀ RCMP ਫਾਇਰ ਇਨਫੋਰਮੇਸ਼ਨ ਅਫਸਰ ਨੇ ਸੈਲਾਨੀਆਂ ਨੂੰ ਅੱਗ ਵਾਲੇ ਖੇਤਰ ਤੋਂ ਦੂਰ ਰਹਿਣ ਦੀ ਕੀਤੀ ਅਪੀਲ। ਲਟਨ ਦੇ ਵਿੱਚ ਘਰੋਂ ਬੇਘਰ ਹੋਏ ਲੋਕਾਂ ਦੇ ਲਈ ਵਧੇ ਮਦਦ ਦੇ ਹੱਥ। ਕਈ ਸੰਸਥਾਵਾਂ ਤੇ ਇੰਟਰਨੈਸ਼ਨਲ ਵਿਦਿਆਰਥੀਆਂ ਨੇ ਪਹੁੰਚਾਈ ਜ਼ਰੂਰਤਮੰਦਾਂ ਤੱਕ ਮਦਦ। ਵੈਕਸੀਨ ਪ੍ਰਕਿਰਿਆ ਪੂਰੀ ਕਰਨ ਵਾਲਿਆਂ ਨੂੰ ਮਿਲੀ ਕੁਆਰੰਟੀਨ ਪ੍ਰਕਿਰਿਆ ਤੋਂ ਰਾਹਤ। ਕੈਨੇਡਾ ਦੇ ਵਿੱਚ ਆਉਣ ਵਾਲੇ ਯੋਗ ਵਿਅਕਤੀਆਂ ਤੇ ਹੀ ਲਾਗੂ ਹੋਣਗੇ ਨਵੇਂ ਨਿਯਮ। ਖਬਰਾਂ ਵਿਸਥਾਰ ਦੇ ਨਾਲ। ਸਭ ਤੋਂ ਪਹਿਲਾਂ ਉਹ ਅਹਿਮ ਖਬਰ ਜਿਹੜੀ ਅੱਜ-ਕੱਲ੍ਹ BC ਵਾਸੀਆਂ ਦੇ ਲਈ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। BC ਦੇ ਆਸੇ-ਪਾਸੇ ਕਈ ਖੇਤਰਾਂ ਦੇ ਵਿੱਚ ਭਿਆਨਕ ਅੱਗ ਲੱਗੀ ਹੋਈ ਹੈ, ਜਿਸ ਕਰਕੇ ਤਾਪਮਾਨ ਵਧਦਾ ਜਾ ਰਿਹਾ ਹੈ। RCMP ਫਿਲਹਾਲ ਅੱਗ ਲੱਗਣ ਵਾਲੇ ਇਲਾਕਿਆਂ ਦੇ ਆਸੇ-ਪਾਸੇ ਤੱਕ ਤਾਂ ਪਹੁੰਚ ਚੁੱਕੀ ਹੈ ਤੇ ਜਾਂਚ ਕਰ ਰਹੀ ਹੈ ਕਿ ਅੱਗ ਲੱਗਣ ਦੇ ਆਖਿਰਕਾਰ ਕਾਰਨ ਰਹੇ ਕੀ ਨੇ। ਇਸ ਤੋਂ ਇਲਾਵਾ ਸੈਲਾਨੀਆਂ ਨੂੰ ਵੀ ਅੱਗ ਲੱਗੇ ਇਲਾਕਿਆਂ ਤੋਂ ਦੂਰ ਰਹਿਣ ਦੀ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ। BC ਦੇ ਵਿੱਚ ਕਈ ਅੱਗ ਲੱਗਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। BC ਇਲਾਕੇ ਦੇ ਵਿੱਚ ਬੁੱਧਵਾਰ ਨੂੰ ਅੱਗ ਵਧਣ ਤੋਂ ਬਾਅਦ RCMP ਨੇ ਲਿਟਨ ਇਲਾਕੇ ਤੇ ਫਸਟ ਨੇਸ਼ਨ ਤੇ ਪੈ ਰਹੇ ਪ੍ਰਭਾਵਾਂ ਦੇ ਮੁਲਾਂਕਣ ਲਈ ਕੰਮ ਸ਼ੁਰੂ ਕਰ ਦਿੱਤਾ ਹੈ। ਮਾਊਂਟੇਨਸ ਨੇ ਪੁਸ਼ਟੀ ਕੀਤੀ ਹੈ ਕਿ ਜਾਂਚ ਸ਼ੁਰੂ ਕਰਨ ਦੇ ਲਈ ਉਹ ਆਸੇ-ਪਾਸੇ ਦੇ ਕੁਝ ਇਲਾਕਿਆਂ ਦੇ ਵਿੱਚ ਤਾਂ ਦਾਖਲ ਹੋ ਗਏ ਸਨ। BC ਵਾਈਲਡ ਫਾਇਰ ਸਰਵਿਸ ਤੇ BC ਕਾਰਨਰ ਸਰਵਿਸ ਦੀ ਸਹਾਇਤਾ ਦੇ ਨਾਲ RCMP ਟੀਮਾਂ ਨੇ 2 ਲੋਕਾਂ ਦੀ ਮੌਤ ਦਾ ਪਤਾ ਲਗਾਇਆ, ਜਿਨ੍ਹਾਂ ਦੀ ਪੁਸ਼ਟੀ ਸ਼ਨੀਵਾਰ ਨੂੰ ਕੀਤੀ ਗਈ। ਬਿਆਨ ਮੁਤਾਬਕ ਦੋਵਾਂ ਵਿਅਕਤੀਆਂ ਨੂੰ ਹੁਣ ਉਸ ਜਗ੍ਹਾ ਤੋਂ ਹਟਾਇਆ ਗਿਆ ਹੈ। ਬਿਆਨ ਵਿੱਚ ਲਿਖਿਆ ਹੈ ਕਿ RCMP ਇਸ ਦੁਖਾਂਤਕ ਨੁਕਸਾਨ ਨਾਲ ਜੁੜੇ ਪਰਿਵਾਰਾਂ ਤੇ ਮਿੱਤਰਾਂ ਪ੍ਰਤੀ ਹਮਦਰਦੀ ਜ਼ਾਹਰ ਕਰਨਾ ਚਾਹੁੰਦੀ ਹੈ। ਮਾਊਂਟੇਨਸ ਨੇ ਪੁਸ਼ਟੀ ਕੀਤੀ ਹੈ ਕਿ ਮੌਤ ਤੋਂ ਬਾਅਦ ਜਾਂਚ ਦੀ ਜ਼ਿੰਮੇਵਾਰੀ ਕਾਰਨਰ ਦੇ ਲਈ ਹੈ, ਜਦੋਂ ਕਿ ਕਿਆਸ ਰਾਈਆਂ ਇਹ ਵੀ ਲਗਾਈਆਂ ਜਾ ਰਹੀਆਂ ਨੇ ਕਿ ਕਿਸੇ ਰੇਲ ਗੱਡੀ ਨੇ ਭਿਆਨਕ ਅੱਗ ਭੜਕਾ ਦਿੱਤੀ ਹੈ, ਜਿਸ ਨੇ 90% ਤੋਂ ਵੱਧ ਪਿੰਡਾਂ ਨੂੰ ਘੇਰ ਲਿਆ ਹੈ। ਮਾਊਂਟੇਨਸ ਇਸ ਸਮੇਂ ਇਹਨਾਂ ਖਬਰਾਂ ਦੀ ਪੁਸ਼ਟੀ ਨਹੀਂ ਕਰ ਰਹੇ ਨੇ। ਉਹਨਾਂ ਕਿਹਾ ਕਿ ਪੜਤਾਲ ਇਸ ਵੇਲੇ ਤਰਜੀਹ ਤੇ ਹੈ ਤੇ ਸਾਡੇ ਕੋਲ ਕੋਈ ਸਮਾਂ ਹੱਦ ਨਹੀਂ ਹੈ ਕਿ ਕਿੰਨਾ ਕੁ ਸਮਾਂ ਲੱਗੇਗਾ, ਪਰ ਇਹ ਜਾਂਚ ਚੰਗੀ ਤਰ੍ਹਾਂ ਹੋਵੇਗੀ। ਇਸ ਲਈ ਅਸੀਂ ਸਾਰਿਆਂ ਨੂੰ ਸਬਰ ਰੱਖਣ ਬਾਰੇ ਵੀ ਪੁੱਛਦੇ ਹਾਂ। ਕੰਪਨੀ ਨੇ ਸ਼ੁੱਕਰਵਾਰ ਨੂੰ ਕਿਹਾ ਹੈ ਕਿ ਲਿਟਨ ਦੇ ਵਿੱਚ ਵਾਪਰਨ ਵਾਲੀਆਂ ਅੱਗ ਦੀਆਂ ਘਟਨਾਵਾਂ ਡੂੰਘੀ ਚਿੰਤਾ ਵੀ ਪੈਦਾ ਕਰਦੀਆਂ ਨੇ। ਅਸੀਂ ਲਿਟਨ ਦੇ ਫਸਟ ਨੇਸ਼ਨ ਦੇ ਲੋਕਾਂ ਨੂੰ ਆਪਣਾ ਸਮਰਥਨ ਪੇਸ਼ ਕਰਨਾ ਚਾਹੁੰਦੇ ਹਾਂ ਤੇ ਅਸੀਂ ਇਸ ਦੁਖਦਾਈ ਘਟਨਾ ਦੌਰਾਨ ਇਸ ਭਾਈਚਾਰੇ ਦੀ ਸਹਾਇਤਾ ਲਈ ਵਚਨਬੱਧ ਹਾਂ। ਉਹਨਾਂ ਕਿਹਾ ਕਿ ਅਸੀਂ ਇਹ ਜਾਣਨ ਦੇ ਵਿੱਚ ਲੱਗੇ ਹੋਏ ਹਾਂ ਕਿ ਅੱਗ ਲੱਗਣ ਦੇ ਕਾਰਨ ਕੀ ਰਹੇ ਨੇ ਤੇ ਕੀ ਪ੍ਰੋਟੋਕੋਲ ਦੀ ਪਾਲਣਾ ਕੀਤੀ ਜਾਂਦੀ ਹੈ। ਦੋਵੇਂ ਐਮਰਜੈਂਸੀ ਮੈਨੇਜਮੈਂਟ BC ਤੇ ਕੈਨੇਡੀਅਨ ਰੈੱਡ ਕਰਾਸ ਦੇ ਨਾਲ ਵਧੀਆ ਪ੍ਰੋਗਰਾਮ ਚਲਾਏ ਜਾ ਰਹੇ ਨੇ। ਰਾਬਰਟ ਦਾ ਇਸ ਸੰਬੰਧੀ ਕਹਿਣਾ ਹੈ ਕਿ ਅੱਗ ਦੇ ਨਾਲ ਸੰਬੰਧਿਤ ਲਾਪਤਾ ਵਿਅਕਤੀਆਂ ਦੀ ਜਾਂਚ ਨਹੀਂ ਕੀਤੀ ਗਈ, ਇਸ ਲਈ ਉਹ ਲੋਕਾਂ ਨੂੰ ਅੱਗੇ ਆ ਕੇ ਉਹਨਾਂ ਲੋਕਾਂ ਬਾਰੇ ਦੱਸਣ ਲਈ ਕਹਿ ਰਹੇ ਨੇ ਜਿਨ੍ਹਾਂ ਦਾ ਲੇਖਾ ਜੋਖਾ ਨਹੀਂ ਦਿੱਤਾ ਗਿਆ। RCMP ਦੇ ਬਕਾਇਦਾ ਨੰਬਰ ਵੀ ਜਾਰੀ ਕੀਤੇ ਗਏ ਨੇ, ਜਿਸ ਤੇ ਤੁਸੀਂ ਜਾਣਕਾਰੀ ਦੇ ਸਕਦੇ ਹੋ। ਇਸ ਤੋਂ ਇਲਾਵਾ ਐਤਵਾਰ ਤੋਂ ਹੀ BC ਦੀ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਕਿ ਗਰਮ, ਖੁਸ਼ਕ ਤੇ ਸਮੋਕੀ ਵਾਲੀਆਂ ਸਥਿਤੀਆਂ ਨੇ ਇਸ ਦੇ ਅੰਦਰੂਨੀ ਹਿੱਸੇ ਨੂੰ ਘੇਰ ਲਿਆ ਹੈ। 4 ਅੱਗਾਂ ਨੂੰ ਇਸ ਵੇਲੇ ਕੰਟਰੋਲ ਤੋਂ ਬਾਹਰ ਮੰਨਿਆ ਜਾ ਰਿਹਾ ਹੈ। ਲਿਟਨ ਕ੍ਰੀਕ, ਜਾਰਜ ਰੋਡ, ਡੁਰਾਂਡ ਲੇਕ, ਸਪਾਰਕ ਲੇਕ, ਜੰਗਲੀ ਅੱਗ। ਫਿਲਹਾਲ 100 ਤੋਂ ਵੱਧ ਸੂਬੇ ਤੋਂ ਬਾਹਰ ਵਾਲੇ ਫਾਇਰ ਫਾਈਟਰ ਪਹੁੰਚ ਜਾਣਗੇ। ਇਹਨਾਂ ਦੇ ਇੱਥੇ ਪਹੁੰਚਣ ਤੋਂ ਪਹਿਲਾਂ COVID-19 ਦੇ ਫੈਲਾਅ ਨੂੰ ਸੀਮਿਤ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਓਨਟਾਰੀਓ ਤੇ ਨਿਊ ਬ੍ਰੌਂਸਵਿਕ ਤੋਂ ਆਉਣ ਵਾਲੇ ਫਾਇਰ ਫਾਈਟਰਸ ਅੱਗਾਂ ਨੂੰ ਕਾਬੂ ਕਰਨ ਦੇ ਵਿੱਚ ਮਦਦ ਕਰਨਗੇ। 5 ਅੱਗਾਂ ਦੇ ਨਾਲ ਸੰਬੰਧਿਤ ਇਵੈਕੂਏਸ਼ਨ ਆਰਡਰਸ ਇਸ ਸਮੇਂ ਜਾਰੀ ਨੇ। ਫਿਲਹਾਲ ਇੰਟੀਰੀਅਰ ਦੇ ਵਿੱਚ ਜਲ ਰਹੀਆਂ ਅੱਗਾਂ ਦੇ ਕਾਰਨ ਕੈਨੇਡਾ ਦੇ ਮੌਸਮ ਵਿਭਾਗ ਨੇ 에ਅਰ ਕੁਆਲਿਟੀ ਅਲਰਟ ਜਾਰੀ ਕੀਤਾ ਹੈ। ਅੱਗ ਲੱਗਣ ਕਾਰਨ ਲੋਕਾਂ ਨੂੰ ਆਪਣੇ ਘਰ ਛੱਡਣੇ ਪਏ, ਪਰ ਇਹਨਾਂ ਲਈ ਕਈ ਲੋਕਾਂ ਨੇ ਆਪਣੇ ਘਰਾਂ ਦੇ ਦਰਵਾਜ਼ੇ ਖੋਲ ਦਿੱਤੇ। When you hear people's homes burning, you obviously want to do what you can. Initially, I thought I would provide clothing, and we have a family of 3 kids, so that was my first instinct. But going down there, I saw that they were overrun with so many donations that they couldn't sort them, and then also they were having trouble distributing hotel vouchers. So we talked to people, and we observed, and we realized that the biggest issue they had was just fuel to be able to get from where they're going to the designated hotels, and also to keep their vehicles running. It's 40 degrees out here, so to get some AC in their vehicles, and so we saw that as a priority, and people have been super grateful. Members of the local church who got some feminine hygiene products and whatnot, just specific things that people were asking for when we were out distributing. It was just, some people were asking for some 10W30 oil for their car, and then other people needed other things. So we just did what we could with what we had. Just a lot of frustration, and not so much, with the system and what's happening, but more so just, desperation, I think, is probably the better word. You could just see that you're losing everything.
People are trying to communicate via Facebook to get a hold of loved ones because the members of Lytton, if they lived on the north side of the valley, they were asked to leave north, and the opposite side obviously leaving south. So a lot of families were split up, and just a sort of very chaotic, I would say. So I think this little bit that we could do is, I think, boots on the ground, right? Let's try to help out people where we can. I think if you're fortunate enough to not be affected by these tragedies, then it's the least we can do to jump in and try to help out. Scenarios are super forthcoming. Everybody's been honest about how much it helps, what they needed to help them out. There's no illusion here. People were very clear about what they needed, and we did the best we can to try to help them. ਜਿੱਥੇ ਅੱਗ ਲੱਗਣ ਦੀਆਂ ਘਟਨਾਵਾਂ ਤੋਂ ਬਾਅਦ ਲੋਕ ਆਪਣਾ ਘਰ ਛੱਡਣ ਲਈ ਮਜਬੂਰ ਹੋਏ, ਉੱਥੇ ਪੀੜਤ ਲੋਕਾਂ ਦੀ ਮਦਦ ਲਈ ਖੁੱਲ੍ਹ ਕੇ ਦਾਨ ਕਰਨ ਵਾਲੇ ਲੋਕ ਵੀ ਸਾਹਮਣੇ ਆ ਰਹੇ ਨੇ। ਲਿਟਨ ਬੇਸੀ ਦਾ ਅਜਿਹਾ ਪਿੰਡ ਹੈ ਜਿਹੜਾ ਅੱਗ ਦੀ ਭੇਟ ਚੜ੍ਹ ਕੇ ਸੜ ਕੇ ਸੁਆਹ ਹੋ ਚੁੱਕਾ ਹੈ। ਇੱਥੋਂ ਦੇ ਸਥਾਨਕ ਵਾਸੀਆਂ ਨੇ ਆਪਣਾ ਸਾਰਾ ਕੁਝ ਗਵਾ ਦਿੱਤਾ ਹੈ। ਉਹਨਾਂ ਦੀ ਮਦਦ ਲਈ ਮੂਲ ਨਿਵਾਸੀਆਂ ਦੇ ਵੱਲੋਂ ਡੋਨੇਸ਼ਨ ਡਰਾਈਵ ਚਲਾਈ ਗਈ। So I did not expect this response. I initially had a 10-foot U-Haul truck that we were going to be using, and as the response built, we had community members come forward to volunteer with big, larger trailers. Black ones, empty ones, thank you. It's emotionally overwhelming, a good overwhelming. Those are the best kind. But it's really beautiful to see people rally together, and really our intention is to let the people who are struggling the most right now know that they're not alone. We had 3 big moving trucks, 4 pickups, and we convoyed up, and it was just unreal. We pulled up to Tuckaway Village and we filled the Longhouse and the community centre up at Boston Bar. Just felt pretty helpless knowing a lot of our friends and people we consider family were caught up in the middle of this catastrophe. Some of the most formative years of our adulthood happened in that town. Our marriage started there. Our families started there. Our friends' families started there. ਸੋ ਉਮੀਦ ਕਰਦੇ ਹਾਂ ਕਿ ਲਿਟਨ ਵਾਸੀਆਂ ਦੀ ਮਦਦ ਲਈ ਵੱਧ ਚੜ੍ਹ ਕੇ ਸਭ ਅੱਗੇ ਆਉਣ ਤੇ ਜਿਹੜੀ ਵੀ ਉਹਨਾਂ ਨੂੰ ਮਦਦ ਦੀ ਲੋੜ ਹੈ ਉਹ ਪਹੁੰਚਾਈ ਜਾਵੇ। ਤੇ ਇਹ ਵੀ ਉਮੀਦ ਜਤਾਈ ਜਾ ਰਹੀ ਹੈ ਕਿ ਜਿਸ ਤਰੀਕੇ ਨਾਲ RCMP ਹੁਣ ਅਜਿਹੀਆਂ ਥਾਵਾਂ ਦੇ ਕਾਫੀ ਕਰੀਬ ਪਹੁੰਚ ਚੁੱਕੀ ਹੈ ਜਿੱਥੇ ਅੱਗ ਲੱਗੀਆਂ ਹੋਈਆਂ ਨੇ, ਕਾਰਨਾਂ ਦੀ ਜਾਂਚ ਚੰਗੇ ਤਰੀਕੇ ਨਾਲ ਉਹਨਾਂ ਦੀ ਪੜਤਾਲ ਕਰਕੇ ਉਸ ਤੇ ਕਾਬੂ ਪਾ ਲਿਆ ਜਾਏ ਤੇ ਕੋਈ ਰਾਹਤ ਵਾਲੀ ਖਬਰ ਜ਼ਰੂਰ ਪਹੁੰਚੇ। ਅਗਲੀ ਅਹਿਮ ਖਬਰ ਦਾ ਰੁਖ ਕਰ ਲੈਂਦੇ ਹਾਂ। ਪੂਰੀ ਤਰ੍ਹਾਂ ਵੈਕਸੀਨੇਟਡ ਲੋਕਾਂ ਨੂੰ ਹਵਾਈ ਯਾਤਰਾ ਕਰਨ ਤੋਂ ਛੂਟ ਮਿਲੀ ਹੈ। ਖਾਸ ਕਰਕੇ ਕੁਆਰੰਟੀਨ ਪ੍ਰਕਿਰਿਆ ਤੋਂ ਨਿਜਾਤ ਮਿਲੀ ਹੈ। ਲੈਂਡ ਜ਼ਰੀਏ ਵੀ ਨਿਯਮ ਲਾਗੂ ਰਹਿਣਗੇ, ਪਰ ਅਜੇ ਨਾਨ ਅਸੈਂਸ਼ੀਅਲ ਟਰੈਵਲ ਦੇ ਲਈ ਕੁਝ ਨਿਯਮ ਤੈਅ ਜ਼ਰੂਰ ਕੀਤੇ ਗਏ ਨੇ। ਯਾਤਰਾ ਕਰਨ ਵੇਲੇ ਤੁਹਾਨੂੰ ਅਰਾਈਵ ਕੈਨ ਐਪ ਜ਼ਰੀਏ ਆਪਣੀ ਡਿਟੇਲ ਸਬਮਿਟ ਕਰਵਾਉਣੀ ਹੋਵੇਗੀ। ਅਰਾਈਵ ਕੈਨ ਪੋਰਟਲ ਨੂੰ ਜਾਂ ਤਾਂ ਤੁਸੀਂ ਐਪਲ ਜਾਂ ਐਂਡਰੋਇਡ ਐਪ ਦੇ ਜ਼ਰੀਏ ਜਾਂ ਫਿਰ canada.ca ਰਾਹੀਂ ਪ੍ਰਾਪਤ ਕਰ ਸਕਦੇ ਹੋ। ਕੈਨੇਡਾ ਦੇ ਸੰਯੁਕਤ ਰਾਜ ਵਿਚਾਲੇ ਬੰਦ ਦੀ ਮਿਆਦ 21 ਜੁਲਾਈ ਨੂੰ ਖਤਮ ਹੋਣ ਜਾ ਰਹੀ ਹੈ, ਜਿਸ ਤੋਂ ਪਹਿਲਾਂ ਇਹ ਐਲਾਨ ਕੀਤਾ ਗਿਆ। ਕੈਨੇਡੀਅਨ ਤੇ ਪਰਮਾਨੈਂਟ ਰੈਜ਼ੀਡੈਂਟਸ ਜੋ ਪੂਰੀ ਤਰ੍ਹਾਂ ਵੈਕਸੀਨੇਟਡ ਨੇ ਹੁਣ ਦੇਸ਼ ਦੇ ਵਿੱਚ ਦਾਖਲ ਹੋਣ ਦੇ ਯੋਗ ਹੋ ਗਏ ਨੇ ਬਿਨਾਂ ਕਿਸੇ ਕੁਆਰੰਟੀਨ ਪ੍ਰਕਿਰਿਆ ਦੇ, ਪਰ ਸ਼ਰਤ ਹੈ ਕਿ ਉਹਨਾਂ ਦੇ ਕੋਲ ਟੀਕਾ ਲਗਵਾਉਣ ਦਾ ਸਬੂਤ ਹੋਵੇ ਤੇ ਇੱਕ ਕੋਵਿਡ-19 ਨੈਗੇਟਿਵ ਰਿਪੋਰਟ ਦਰਜ ਕਰਵਾਈ ਜਾਏ। ਜੀ ਹਾਂ, ਇਹ ਮਾਰਚ 2020 ਤੋਂ ਲਾਗੂ ਹੋਣ ਵਾਲੀ ਕੈਨੇਡਾ ਅਮਰੀਕਾ ਦੀਆਂ ਸਰਹੱਦੀ ਪਾਬੰਦੀਆਂ ਨੂੰ ਢਿੱਲਾ ਕਰਨ ਦਾ ਪਹਿਲਾ ਪੜਾਅ ਹੈ, ਪਰ ਪਹਿਲੇ ਪੜਾਅ ਦੇ ਵਿੱਚ ਅਜੇ ਵੀ ਕੁਝ ਉਲਝਣਾਂ ਨਜ਼ਰ ਆ ਰਹੀਆਂ ਨੇ, ਜਿਸ ਦੇ ਵਿੱਚ ਬੱਚਿਆਂ ਸਮੇਤ ਕੁਆਰੰਟੀਨ ਦੇ ਨਿਯਮ ਤੇ ਡਿਜੀਟਲ ਪ੍ਰੂਫ ਵੈਕਸੀਨੇਸ਼ਨ ਤੇ ਕੀ ਗੈਰ ਜ਼ਰੂਰੀ ਯਾਤਰਾ ਦੀ ਹੁਣ ਇਜਾਜ਼ਤ ਹੈ। ਇਹ ਸਭ ਜਾਣਨਾ ਬਹੁਤ ਜ਼ਰੂਰੀ ਹੈ। ਸੋ ਇਹ ਉਹ ਸਵਾਲ ਨੇ ਜੋ ਤੁਹਾਨੂੰ ਕੈਨੇਡਾ ਅਮਰੀਕਾ ਜਾਣ ਤੋਂ ਪਹਿਲਾਂ ਜਾਣਨੇ ਜ਼ਰੂਰੀ ਹੋਣਗੇ। ਸੋਮਵਾਰ ਤੋਂ ਕੈਨੇਡੀਅਨ ਨਾਗਰਿਕ ਤੇ ਪੱਕੇ ਵਸਨੀਕ ਜੋ ਪੂਰੀ ਤਰ੍ਹਾਂ ਵੈਕਸੀਨੇਟਡ ਨੇ ਨੂੰ ਬਿਨਾਂ ਕਿਸੇ ਕੁਆਰੰਟੀਨ ਜਾਂ 8 ਦਿਨ ਦੇ ਕੋਵਿਡ-19 ਟੈਸਟ ਦਿੱਤੇ ਬਗੈਰ ਸਰਹੱਦ ਪਾਰ ਕਰਨ ਦੀ ਇਜਾਜ਼ਤ ਹੈ। ਯੋਗ ਹਵਾਈ ਯਾਤਰੀਆਂ ਨੂੰ ਇਸ ਲੋੜ ਤੋਂ ਵੀ ਛੋਟ ਦਿੱਤੀ ਗਈ ਹੈ ਕਿ ਉਹ ਆਪਣੇ ਪਹਿਲੇ 3 ਦਿਨ ਕੈਨੇਡਾ ਦੇ ਵਿੱਚ ਇੱਕ ਸਰਕਾਰੀ ਪ੍ਰਵਾਨਿਤ ਹੋਟਲ ਦੇ ਵਿੱਚ ਬਿਤਾਉਣ। ਜੋ ਸੋਮਵਾਰ ਤੋਂ ਇਹ ਨਿਯਮਾਂ ਦੇ ਵਿੱਚ ਢਿੱਲ ਮਿਲਣ ਦੇ ਐਲਾਨ ਤੋਂ ਪਹਿਲਾਂ ਪਹੁੰਚੇ ਨੇ, ਉਹ ਟੈਸਟ ਕਰਨ ਦੇ ਆਈਸੋਲੇਸ਼ਨ ਛੋਟਾਂ ਦੇ ਯੋਗ ਨਹੀਂ ਹੈ। ਕੁਆਰੰਟੀਨ ਪ੍ਰਕਿਰਿਆ ਛੱਡਣ ਵਾਲੇ ਯਾਤਰੀਆਂ ਦੇ ਲਈ ਜ਼ਰੂਰੀ ਹੋਵੇਗਾ ਕਿ ਹੈਲਥ ਕੈਨੇਡਾ ਦੇ ਵੱਲੋਂ ਮਨਜ਼ੂਰ ਕੀਤੇ ਟੀਕੇ ਜਿਵੇਂ ਕਿ ਫਾਈਜ਼ਰ, ਮੋਡਰਨਾ, ਜੌਨਸਨ ਐਂਡ ਜੌਨਸਨ ਤੇ ਐਸਟਰਾਜੇਨੇਕਾ ਲਗਵਾਏ ਹੋਣ। ਬਾਰਡਰ ਤੇ ਆਉਣ ਤੋਂ ਘੱਟੋ ਘੱਟ 14 ਦਿਨ ਪਹਿਲਾਂ ਕੋਵਿਡ ਦੀ ਆਖਰੀ ਡੋਜ਼ ਹਾਸਲ ਕੀਤੀ ਹੋਵੇ। ਬਾਰਡਰ ਤੇ ਆਉਣ ਤੋਂ ਪਹਿਲਾਂ 72 ਘੰਟਿਆਂ ਦੇ ਅੰਦਰ ਇੱਕ ਨੈਗੇਟਿਵ ਟੈਸਟ ਕਰਵਾਇਆ ਹੋਵੇ। ਵੈਕਸੀਨ ਸਰਟੀਫਿਕੇਟ ਤੇ ਕੋਵਿਡ ਟੈਸਟ ਦੀ ਜਾਣਕਾਰੀ ਅਰਾਈਵ ਕੈਨ ਐਪ ਤੇ ਅਪਲੋਡ ਕਰੋ। ਪਹੁੰਚਣ ਤੇ ਕੋਵਿਡ ਦਾ ਟੈਸਟ
ਪਾਸ ਕਰੋ, ਤੁਹਾਨੂੰ ਟੈਸਟ ਦਾ ਇੰਤਜ਼ਾਰ ਕਰਨ ਤੇ ਘਰ ਜਾਣ ਦੀ ਇਜਾਜ਼ਤ ਹੋਵੇਗੀ। ਅਮਰੀਕਾ ਦੇ ਨਾਗਰਿਕਾਂ ਨੂੰ ਗੈਰ ਜ਼ਰੂਰੀ ਯਾਤਰਾ ਲਈ ਲੈਂਡ ਰਾਹੀਂ ਕੈਨੇਡਾ ਦਾਖਲ ਹੋਣ ਦੀ ਆਗਿਆ ਨਹੀਂ ਹੈ। ਸੋ ਦੱਸ ਦਈਏ ਕਿ ਜਿਨ੍ਹਾਂ ਨੇ ਵੈਕਸੀਨੇਸ਼ਨ ਨਹੀਂ ਲਈ ਉਹਨਾਂ ਲਈ ਸਾਰੇ ਨਿਯਮ ਪਹਿਲਾਂ ਦੀ ਤਰ੍ਹਾਂ ਹੀ ਰਹਿਣਗੇ। ਸਰਹੱਦ ਦੇ ਨਵੇਂ ਨਿਯਮ ਪੂਰੀ ਤਰ੍ਹਾਂ ਵੈਕਸੀਨੇਟਿਡ ਲੋਕਾਂ ਲਈ ਹੀ ਬਦਲੇ ਨੇ, ਪਰ ਹਵਾਈ ਯਾਤਰਾ ਰਾਹੀਂ ਆਉਣ ਵਾਲੇ ਬੱਚਿਆਂ ਦੇ ਮਾਪੇ ਤੇ ਪੂਰੀ ਤਰ੍ਹਾਂ ਵੈਕਸੀਨੇਟ ਨੇ ਤਾਂ ਉਹਨਾਂ ਬੱਚਿਆਂ ਨੂੰ ਵੈਕਸੀਨ ਨਹੀਂ ਲੱਗੀ ਤਾਂ ਹੋਟਲ ਦੇ ਵਿੱਚ ਕੁਆਰੰਟਾਈਨ ਨਹੀਂ ਕਰਨਾ ਪਵੇਗਾ। ਉਹ 2 ਹਫ਼ਤੇ ਘਰ ਰਹਿ ਸਕਦੇ ਨੇ। ਹਾਲਾਂਕਿ 8ਵੇਂ ਦਿਨ ਕੋਵਿਡ ਦਾ ਦੂਜਾ ਟੈਸਟ ਜ਼ਰੂਰ ਕਰਾਉਣਾ ਪਵੇਗਾ। ਇਹੀ ਨਿਯਮ ਜ਼ਮੀਨੀ ਯਾਨੀ ਸਰਹੱਦ ਰਾਹੀਂ ਆਉਣ ਵਾਲੇ ਬੱਚਿਆਂ ਤੇ ਲਾਗੂ ਹੁੰਦੇ ਨੇ। ਦੱਸ ਦਈਏ ਕਿ ਹੈਲਥ ਕੈਨੇਡਾ ਨੇ ਮਈ ਦੇ ਵਿੱਚ 12 ਸਾਲ ਤੋਂ 15 ਸਾਲ ਦੀ ਉਮਰ ਦੇ ਬੱਚਿਆਂ ਲਈ ਫਾਈਜ਼ਰ ਬਾਇਓਐਨਟੈਕ ਟੀਕੇ ਦੀ ਵਰਤੋਂ ਨੂੰ ਅਧਿਕਾਰਤ ਕੀਤਾ ਸੀ। ਉਸੇ ਉਮਰ ਸਮੂਹ ਲਈ ਹਾਲਾਂਕਿ ਮੋਡਰਨਾ ਨੂੰ ਮਨਜ਼ੂਰੀ ਅਜੇ ਪੈਂਡਿੰਗ ਹੈ, ਪਰ 12 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਅਜੇ ਤੱਕ ਕੋਈ ਵੀ ਟੀਕਾ ਅਧਿਕਾਰਤ ਨਹੀਂ ਹੈ। न्यूज़ डेस्क तो चैनल पंजाबी की रिपोर्ट। फिलहाल रुकते एक छोटे जे ब्रेक लिए, ब्रेक तो बाद देखांगे कि कित्थे फिलहाल खुल चुका है, लोग खुश ने ते कित्थे खुलन की तैयारी की जा रही है। अल्बर्ट सरकार ने तो हुण पब्स ते बीयर बार्स नूं पूर्ण तौर के उत्ते खोलन की आग्या दे दी है ते मौके ते कई शर्तां भी जिहड़ियां ने वो नहीं फिलहाल रखियां गईयां, जिस कारण लोगों के विच तां काफ़ी खुशी है ते बीयर बार्स दे विच भीड़ लग चुकी है। तस्वीरां जरिए तुसीं देख सकते हो कि लोग किवें बीयर बार्स दे विच पहुंचे हुए ने, अपना मनोरंजन कर रहे हैं। लोगों के विच काफ़ी दिनों बाद बाहर निकलन की जिहड़ी एक्साइटमेंट हैगी आ उन्हां दे चेहरिਆਂ ਦੇ उत्ते दिख रही है। एक दूजे ने जिहड़े अपने हाव भाव जिहड़े ने ਉਹ शेयर भी किए। कई लोगों को कई दिनों बाद बाहर निकलना जोड़ा है और खास करके पब्स ते बीयर बार्स दे विच जाना अपने आप को एक वड्डे चिंता वाले या डिप्रैशन वाले माहौल चों बाहर निकलण वर्गा लग रहा सीगा। उधर ओंटारियो सूबाई सरकार ने शुरुआती 3 पड़ावां दी कोविड योजना नूं अगे वधाउण दी प्रक्रिया ने परे चढ़ा दी है। सोमवार सवेरे न्यूज़ कॉन्फ्रेंस दौरान फोर्ड ने कहा है कि सूबा तीजे पड़ाव दे विच घट्टो घट्ट 3 हफ्ते बिताउण तो बाद जिहड़ा है वो आवेगा और इस तो इलावा सेहत टीमां दे नाल उन्हां कहा है कि असीं मिल के काम कर रहे हां। उन्हां कहा है असीं जाणदे हां कि पड़ाव 2 दे विच भी सारे खुश ने, पर असीं सेहत टीमां तो पूरी तरह निर्देश लैके अगले पड़ाव दे वल ही कदम रखांगे। 30 जून नूं ओंटारियो अपनी योजना मुताबक दूजे पड़ाव वल वधिया है, जिसने बाहरी गतिविधियां ते सैटिंगां दा विस्तार करन दे नाल-नाल अंदरूनी सैटिंगां नूं खोलना शुरू कर दिता है। 5 लोगों तो उपर दे इकट्ठ होने की मंजूरी भी दे दी गई है। दिते गए मापदंडा मुताबक ओंटारियो 21 जुलाई नूं अपने तीजे पड़ाव वल वधन दे काबिल होएगा। उन्होंने कहा है कि डेल्टा वेरिएंट के कारण सानू स्पष्ट तौर पर यह वेखना होगा कि दुनिया भर दे विच आसे पासे चल की रहा है। जिथे आस्ट्रेलिया ते कई होर शहरां नूं वापस लॉकडाउन वल मुड़ना पिया, इजराइल जनतक थावां ते मास्क पाउण वल ते यूरोप शायद होर सेहत संबंधी उपावां बारे सोच रहा है। I feel like Midway is going to be bumping. I saw a few people there and it looks fun. I mean, we missed it and we're happy to be out. I haven't gone out like this in like way over a year. I haven't had a chance to go out yet. This is awesome. We've adapted and pivoted a ton. I think that's kind of the word of COVID is pivot or adapt. So we've learned a lot about ourselves, but now we can see what we can apply from what we've learned, as well as get back to some of our roots. I haven't been to one in like over a year. It's so nice to be able to get out of the house. I think a lot of people are out trying to have fun with their friends, enjoying being out finally after the ਕੈਨੇਡਾ ਦੇ ਵਿੱਚ ਇੱਕ ਤੋਂ ਬਾਅਦ ਇੱਕ ਮੂਲ ਵਾਸੀ ਬੱਚਿਆਂ ਦੀਆਂ ਕਬਰਾਂ ਮਿਲ ਰਹੀਆਂ ਨੇ, ਜਿਸ ਤੋਂ ਬਾਅਦ ਲਗਾਤਾਰ ਮੂਲ ਨਿਵਾਸੀ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਸ ਤਹਿਤ ਮੂਲ ਨਿਵਾਸੀ ਭਾਈਚਾਰੇ ਦਾ ਵਫਦ ਪੋਪ ਫ੍ਰਾਂਸਿਸ ਨੂੰ ਮਿਲੇਗਾ, ਜਿਸ ਵਿੱਚ ਇਹ ਵੀ ਉਮੀਦ ਕੀਤੀ ਜਾ ਰਹੀ ਹੈ ਕਿ ਪੋਪ ਫ੍ਰਾਂਸਿਸ ਇਸ ਵਰਤਾਰੇ ਲਈ ਮਾਫੀ ਮੰਗਣ। To the Catholic Church, it's played a very important and pivotal role with the Métis Nation since even the beginning of the negotiations of Manitoba into Confederation. It's the only Indigenous government in history to bring a province into Confederation led by Louis Riel, but Father Richard was his ambassador who negotiated on his behalf because he couldn't go to Ottawa. There was a bounty on his head. So Father Richard played a very important role on the creation of Manitoba in the Métis Nation. So when you look at it from that context, we still use the church a lot for funerals and ceremonies, baptisms, weddings. And when you burn a church like that, people don't feel or understand right now the consequences later. When somebody dies and you need a church, and all of a sudden there's no church to go to, maybe miles and miles away. When you have wakes or you have ceremonies, personal ceremonies with your family, or people already got married in these churches, baptisms happen in these churches, and they're gonna break a lot of hearts on this issue. And I definitely understand the pain. I understand the hurt.
But that's not how you achieve it. In fact, when I saw a bunch of orange T-shirts by probably over 1,000 of them walking together, united and across this country, it brought power and made me feel such pride. But when these vandalism actions took place, it's only a chosen few that did it. But however, they robbed away from those children, the story about those children, the history that Canadians need to learn more. People, Michael, firstly, they just heard about it. I'm talking about Canadians. We knew about it, but Truth and Reconciliation spoke of it, that these bodies are all over and buried probably in mass graves, and now they're actually finding them. Now it's something tangible, something you touch and see and feel. Canadians feel it, and it hurts them too. So, but with this kind of action that kind of steals away from the children and the story and the time of healing that needs to take place. And especially something as devastating as what happened to Indigenous people, that we are treated less than humans and treated worse than animals in Canada. And by the church playing a very pivotal role on that action. So truly from that concept, Michael, you can sense that an apology means so much. It begins the healing process. It takes two, in fact, for reconciliation to two sides. And for the Pope himself. ਫਿਲਹਾਲ ਇੱਥੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇਹ ਖਾਸ ਅਪਡੇਟ। ਲਓ ਜੀ, ਅੱਜ ਅਸੀਂ ਐਡਮਿੰਟਨ ਦੇ ਕਾਥਰ ਇੱਕ ਫੂਡ ਸਟੋਰ ਹੈ ਜਿੱਥੇ ਆਏ ਸੀਗੇ। ਇਹ ਰੈਸਟੋਰੈਂਟ ਕਾਫੀ ਸਾਲਾਂ ਤੋਂ ਇੱਥੇ ਕੰਮ ਕਰ ਰਹੇ ਨੇ। ਬੜਾ ਵਧੀਆ ਰੈਸਟੋਰੈਂਟ ਹੈ। ਔਰ ਹੋਇਆ ਕੀ ਹੈ ਕਿ ਕੱਲ੍ਹ ਇੱਥੇ ਇੱਕ ਇਹਨਾਂ ਦੇ ਹੀ ਕਸਟਮਰ ਕੋਈ ਆਈ ਆ ਗੱਡੀ ਲੈ ਕੇ, ਔਰ ਉਹ ਬ੍ਰੇਕ ਲਾਉਣ ਦੀ ਥਾਂ ਕਿਤੇ ਐਕਸਲੇਟਰ 'ਤੇ ਪੈਰ ਰੱਖਿਆ ਗਿਆ। ਸੋ ਫਾਰ ਜਿੱਥੋਂ ਤੱਕ ਮੈਨੂੰ ਪਤਾ ਲੱਗਾ, ਔਰ ਉਹ ਕਾਰ ਜਿਹੜੀ ਆ ਉਹ ਰੈਸਟੋਰੈਂਟ ਦੇ ਵਿੱਚ ਆਣ ਬੜੀ। ਅਤੇ ਲਓ, ਸਾਡੇ ਪਾਸ ਇਸ ਵੇਲੇ ਰੈਸਟੋਰੈਂਟ ਦੇ ਮਾਲਕ ਇਲਾਂਗੋ ਹੋਰੀ ਖੜ੍ਹੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਲਾਂਗੋ, what happened yesterday? Yeah, it was happened around 4:45. So customers are here, and at the same time I heard a big noise. I just saw that, and one car just drove into my that broke to the windows and everything. So then everyone is fine. Only one guy, he got injured. We called the ambulance right away, and he is fine also. So he's in emergency observation. He is fine. I heard the news from his daughter. And then we closed the business. I called my insurance companies, and police came, that fire truck came, and so it was happened. So it wasn't a kind of any hate crime kind thing. Was it your customer? Yeah, she was my customer. She ordered some food, and she came to pick up the food. So she's little aged lady, but she was okay too. And I spoke to her after that. Her daughter was here also, and she also fine. So what other precautions you are taking? It doesn't happen again? So I just spoke to my landlord already, and also I spoke to the condo board, and we had to, what we can do, we had to put the big stop breaker outside. That's the only one thing we can do that. So I hope in the future they will have it anyway. Well, you are pretty lucky that nobody got hurt here. That's right. You know, if it's lunchtime, somebody must be dying in the restaurant. I'm pretty sure, because, you know, normally that big, large group people, so they used to come and sit on that close to the window. So yesterday it was busiest time with between 12 to 3. After that, then everyone left, and we were waiting for the evening busy. So that time only the 4 people are sit here, and other unit there are maybe 20 people are sit there, but nobody in this unit. So I'm pretty lucky. Only 4 people sit on one table, and one guy got only injured. So he just went to the hospital. So now people can't eat dosa, etc. for how many days? I'm planning to open on next day, tomorrow. So I'm going to close on this unit for a while until I get the approval from the insurance. Then only we can just start working on this kitchen. And we have 2 kitchens here, so I can start working on other unit tomorrow. So we're going to open tomorrow. Luckily, you know, we just got a break from the COVID-19, and now this happened. Yeah, you know, that long time, more than 1.5 years, I didn't make any money from the business, because, you know, I have a willpower. That's what I'm stand here. Finally, you know, everything goes good, and, you know, I just opened yesterday, and it was happened. It's hurt me and my family also, you know. Well, good luck, man. I hope everything turns out fine. I hope so, sir. Thank you so much.
ਕੈਨੇਡਾ ਦੇ ਵਿੱਚ ਅਲਬਰਟਾ ਪਹਿਲਾ ਸੂਬਾ ਬਣ ਗਿਆ ਜਿੱਥੇ ਜਿਹੜੀਆਂ ਕੋਵਿਡ-19 ਦੀਆਂ ਹੈਲਥ ਰਿਸਟ੍ਰਿਕਸ਼ਨਸ ਲੱਗੀਆਂ ਹੋਈਆਂ ਸੀ ਉਹ ਹੁਣ ਹਟਾ ਦਿੱਤੀਆਂ ਗਈਆਂ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਜਿਹੜੇ ਵੈਕਸੀਨ ਦੇ ਟੀਕੇ ਹੈਗੇ ਆ ਉਹ ਲੱਗ ਚੁੱਕੇ ਨੇ। ਸੋ ਹੁਣ ਜਿਹੜੀਆਂ ਮੁੜ ਗਤੀਵਿਧੀਆਂ ਲੋਕਾਂ ਦੀਆਂ ਆਰੰਭ ਹੋਈਆਂ, ਅਤੇ ਅੱਜ ਆਪਾਂ ਚੱਲਦੇ ਹਾਂ ਮਿਲਵੁੱਡ ਕਲਚਰਲ ਸੁਸਾਇਟੀ ਆਫ ਰਿਟਾਇਰਡ ਐਂਡ ਸੈਮੀ ਰਿਟਾਇਰਡ, ਜਿੱਥੇ ਇਸ ਸੰਸਥਾ ਦੇ ਮੈਂਬਰ ਆ ਕੇ ਜੁੜਦੇ ਆ, ਪਰ ਉਹਨਾਂ ਨੂੰ ਸਾਲ ਤੋਂ ਵੱਧ ਹੋ ਗਿਆ ਕਿ ਉਹ ਘਰਾਂ ਵਿੱਚ ਬੰਦ ਸੀ। ਅਤੇ ਆਓ ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਮਹਿਸੂਸ ਕਰਦੇ ਨੇ। ਪ੍ਰਧਾਨ ਸਾਹਿਬ, ਅੱਜ ਸੁਸਾਇਟੀ ਜਿਹੜੀ ਆ ਕਾਫੀ ਸਮੇਂ ਤੋਂ ਬਾਅਦ ਦਰਵਾਜ਼ੇ ਖੋਲ੍ਹੇ ਆ ਮੈਂਬਰਾਂ ਲਈ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ? ਇੱਕ ਕਾਫੀ ਵੱਡੀ ਤਬਦੀਲੀ ਹੈ, ਜਿਵੇਂ ਅੱਜ ਅਸੀਂ ਬਾਹਲਾ ਫਰੀ ਜਿਹਾ ਫੀਲ ਕਰਦੇ ਹਾਂ, ਜਿਵੇਂ ਫਰੀਡਮ ਜਿਹਾ ਐਟਮੋਸਫੀਅਰ ਆ, ਜਿਵੇਂ ਤੁਸੀਂ ਵੀ ਆਇਆ ਦੇਖਿਆ ਕਿ ਮੁੜ ਕੇ ਆਪਣੀ ਐਕਟੀਵਿਟੀ ਆ, ਤਾਸ਼ ਨਾਲ ਆਪਣਾ ਮਨੋਰੰਜਨ ਹੋ ਰਿਹਾ, ਅਸੀਂ ਬੈਠੇ ਹਾਂ ਆਪਣੀਆਂ ਗੱਪਸ਼ਪ ਕਰ ਰਹੇ ਹਾਂ। ਜੇ ਤੋਂ ਅਸੀਂ ਪਹਿਲਾਂ ਵਾਂਝੇ ਸੀ, ਇੱਕ ਓਪਰਚੁਨਿਟੀ ਆ ਜਿਹੜੀ ਸੁਸਾਇਟੀ ਪ੍ਰੋਵਾਈਡ ਕਰਦੀ ਆ, ਤਾਂ ਇਹ ਜਿਹੜਾ ਹੱਸਣਾ ਖੇਲਣਾ ਆ ਇਹ ਤੁਹਾਡੀ ਸਿਹਤ ਲਈ ਵੀ ਚੰਗਾ ਹੈ, ਸਾਨੂੰ ਫਿਰ ਦੁਬਾਰਾ ਮੌਕਾ ਮਿਲ ਗਿਆ। ਅੱਜ ਕਿੰਨੇ ਕੁ ਮੈਂਬਰ ਆਏ ਜੀ? ਅੱਜ ਕੋਈ 30-35 ਆਏ ਆ ਜੀ ਪਹਿਲੇ ਦਿਨ, ਜਿਨ੍ਹਾਂ ਨੂੰ ਜਾਣਕਾਰੀ ਮਿਲੀ। ਹਾਂ, ਜਾਣਕਾਰੀ ਹੋ ਸਕਦਾ ਹੁਣ ਤੱਕ ਨਹੀਂ ਪਹੁੰਚੀ ਜਾਂ ਕੁਛ ਹੁੰਦੀਆਂ, ਮੇਰਾ ਖਿਆਲ ਇੱਕ ਹਫ਼ਤੇ ਦੇ ਵਿੱਚ ਸਾਰੇ ਜਿਹੜੇ ਮੈਂਬਰ ਆਉਣਾ ਸ਼ੁਰੂ ਕਰ ਦੇਣਗੇ। ਆਮ ਕਰਕੇ ਸਾਡੀ ਅਟੈਂਡੈਂਸ 100 ਦੇ ਲਾਗੇ ਹੁੰਦੀ ਹੈ। ਅਤੇ ਸਮਾਂ ਕਿੰਨੇ ਤੋਂ ਕਿੰਨੇ ਤਾਈਂ ਰੱਖਿਆ ਜੀ? ਸਮਾਂ ਜੀ 11 ਤੋਂ 4:30। 7 ਦਿਨ? 7 ਦਿਨ ਨਹੀਂ, 365 ਦਿਨ। ਇਹ ਇੱਕ ਬਾਹਰ ਸੁਸਾਇਟੀ ਹੈ ਕਿ ਜਿਹੜੀ ਇੱਕ ਦਿਨ ਵੀ ਛੁੱਟੀ ਨਹੀਂ ਕਰਦੀ, ਆਫ ਨਹੀਂ ਕਰਦੀ। ਅਤੇ ਕੀ ਗਤੀਵਿਧੀਆਂ ਹੁੰਦੀਆਂ ਜੀ ਇੱਥੇ? ਗਤੀਵਿਧੀਆਂ ਸਰ ਜ਼ਿਆਦਾ ਐਂਟਰਟੇਨਮੈਂਟ ਦੀਆਂ ਹੀ ਆ, ਖੇਡਣ ਵੱਲ ਦੇ ਆ, ਗੱਲ ਕਰ ਲਓ, ਪੋਲੀਟੀਕਲ ਵਿਚਾਰ ਆਪਣੇ ਕਰ ਲਓ, ਡਿਸਕਸ਼ਨ ਕਰ ਲਓ, ਹੱਸਣ ਖੇਡਣ ਮਨ ਕਾ ਚਾਓ, ਬਸ। ਇਹ ਗੱਲ ਇੱਦਾਂ ਜੀ, ਇਸ ਸਮੇਂ ਦੇ ਵਿੱਚ ਕੁਝ ਤੁਹਾਡੇ ਪੁਰਾਣੇ ਸਾਥੀ ਇੱਥੇ ਜਿਹੜੇ ਸੀਗੇ ਉਹ ਵਿਛੜ ਵੀ ਗਏ ਨੇ? ਹਾਂਜੀ ਹਾਂਜੀ, ਉਹ ਨਾ ਸਾਡੇ ਕਾਫੀ ਸਾਥੀ, ਕਿਉਂਕਿ ਆਮ ਕਰਕੇ ਕਿ ਕਾਫੀ ਵੱਡਾ ਪਰਿਵਾਰ ਹੈ, ਹਰ ਸਾਲ ਹੀ ਸਾਨੂੰ ਕਾਫੀ ਸਾਥੀ ਆ ਜਿਹੜੇ ਉਹ ਵਿਛੋੜਾ ਦੇ ਜਾਂਦੇ ਆ। ਹੁਣ ਵੀ ਜਿੰਨਾ ਕਿ ਸਾਨੂੰ ਮੋਟੀ ਜਾਣਕਾਰੀ ਆ, ਡਿਟੇਲ ਤਾਂ ਨਹੀਂ ਗਈ, ਜਦੋਂ ਸੁਸਾਇਟੀ ਬੰਦ ਹੋਈ ਆ ਉਹ ਤੋਂ ਹੁਣ ਤੋਂ ਲੱਗ ਕੇ ਐਟਲੀਸਟ ਕੋਈ 8-10 ਦੇ ਕਰੀਬ ਜਿਹੜੇ ਸਾਡੇ ਮੈਂਬਰ ਆ ਉਹ ਸਾਡਾ ਸਾਥ ਛੱਡ ਗਏ। ਅਤੇ ਕੀ ਸੁਨੇਹਾ ਦੇਣਾ ਚਾਹੁੰਦੇ ਜੀ ਤੁਸੀਂ ਆਪਣੇ ਜਿਹੜੇ ਹੋਰ ਮੈਂਬਰਾਂ ਨਾਲ ਹਜੇ ਨਹੀਂ ਆਏ? ਮੈਂਬਰ ਸਾਹਿਬ ਨੂੰ ਇਹ ਹੈ ਜੀ ਕਿ ਉਹਨਾਂ ਦੀ ਇਹ ਮੰਗ ਸੀ ਕਿ ਸਮੇਂ ਦੇ ਵਿੱਚ ਸਾਡੀਆਂ ਮੌਜੂਦਾ ਸੁਸਾਇਟੀ ਖੁੱਲ੍ਹ ਗਈ ਹੈ, ਉਹ ਆਪਣਾ ਸਹੂਲਤ ਦੇ ਕੇ ਇੱਥੇ ਜ਼ਰੂਰ ਆਉਣ, ਆ ਕੇ ਆਪਣਾ ਮਨੋਰੰਜਨ ਕਰਨ, ਇੱਥੇ ਦੀ ਰੌਣਕ ਵਧਾਉਣ, ਅਤੇ ਦਾਨ ਪ੍ਰਦਾਨ ਜਿਹੜਾ ਹੁੰਦਾ ਖਿਆਲਾਂ ਦਾ ਉਹ ਹੁੰਦਾ ਹੈ, ਅਤੇ ਜਿਹੜੀ ਵੀ ਐਕਟੀਵਿਟੀ ਉਹ ਲਾਈਕ ਕਰਦੇ ਆ ਉਹ ਇੰਜੋਏ ਕਰਨ, ਇੱਥੇ ਤਾਸ਼ ਖੇਡਣ, ਪੂਲ ਟੇਬਲ ਖੇਡਣ, TV ਵਾਚ ਕਰਨ, ਪੋਲੀਟੀਕਲ ਡਿਸਕਸ਼ਨ ਗਰੁੱਪ ਬਣਾ ਕੇ ਕਰੀ ਜਾਣ, ਜਾਂ ਜੋ ਵੀ ਹੈ ਵਧੀਆ ਐਂਟਰਟੇਨਮੈਂਟ ਦਾ ਸਾਧਨ ਹੈ। ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ ਜੀ, ਤੁਹਾਡਾ ਬਹੁਤ ਬਹੁਤ। ਸੋ ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।